हाँ जी दोस्तों, स्वागत है तुहाडा मन और फिटनेस से। एक बार फिर तो एक नवे टॉपिक से नवी वीडियो लैके तुहाडे लई हाजिर हाँ। आस करदा सारे ठीक ठाक हो। दोस्तों 2 दिन पहला एक वीडियो अपलोड की सी जिदे विच मैं गल की सी इंटरमिटेंट फास्टिंग बारे। तो अजकल काफ़ी चर्चा दे विच एह टॉपिक चल रहा है, वर्त रखण नाल वेट घटाउणा, फिट रहना, बॉडी बिल्डिंग करना, मसल गेन करना, फालतू फैट है जिहड़ी उहनूं बर्न करना, जां फिर जनरली एक फिट रहण लई हैल्दी लाइफ स्टाइल लई इंटरमिटेंट की जिहड़ी है वैल्यू, उहदे बारे काफ़ी ज़्यादा चर्चा जिहड़ी चल रही है अजकल सोशल मीडिया के उत्ते। देखो जिवें मैं पहला भी तुहानूं कहा सी कि सारा कुछ आपां लगभग फिटनेस लाइन नाल संबंधित होण करके ट्राई किया होया, बट किते ना किते इह हुंदा वी बोलण दी घौल हो जांदी आ, लेजीनैस हुंदी आ, तां करके सी जदों क्लाइंट्स बार बार कहिण लग जांदे आ तां फिर कह लो वी सोशल मीडिया ते आ के थोड़ा जिहा दसणा पैंदा वी किहड़ी गल किवें आ किवें आ। अपनी जानकारी दे मुताबिक जिन्नी क आपां नूं आपणा ज्ञान हुंदा उहदे अकॉर्डिंग दसण दी कोशिश करदे आ, ते आस करदे आ वी सारिआं नूं जिहड़ी वीडियो अज्ज वाली वी पसंद आऊगी। हुण गल कीती सी मैं पिछली वीडियो दे विच कि एक क्लाइंट है जिहड़ा जशनदीप सिंह, उहनूं एक मील दे अंदर जिहड़ा मैं रिकमेंड कीता ते इक्को ही उह खा रिहा, उहदे विच जिहड़ियां जिन्नी क रिक्वायरमेंट आ उहदी कैलरीज दी उह पूरी कर दित्ती जांदी आ, बाकी एनर्जी जिहड़ी है जे उहनूं एनर्जी लई थोड़ी जिही कमी महसूस हुंदी आ उहदी बॉडी फैट आ जिहड़ी उह एनर्जी प्रोवाइड कर दिंदी आ। ते हुण गल आ जांदी आ जे आपां गल करिए कि सिंगल मील जेकर एक बंदा वर्किंग बंदा कोई भी कम करन वाला भावें उह इंडिया च रह रिहा भावें किसी बाहरले मुल्क दे विच, जिहड़ा बिजी रहिंदा सारा दिन ऑफिस जॉब करदा जां कुछ भी है, उह की सिंगल जिहड़ा मील आ उह खा सकदा, उहदे नाल उहनूं एनर्जी लो फील होऊगी जां नहीं, जां फिर मेंटली लो फील करूंगा जां किस तरह, इहदे बारे थोड़ी जी मैं अज तुहाडे नाल गल करूंगा। ते वीडियो वल अगे वधन तों पहलां छोटी जी बेनती, जेकर तुसीं मेरे चैनल नूं सबसक्राइब नहीं कीता तां प्लीज़ लाल जे बटन दब के सबसक्राइब कर दो, ते इहदे नाल मेरे जिहड़े हर एक वीडियो दे नोटिफिकेशन है उह तुहानूं मिलदे रहिण, तां उह तुसीं बैल आइकन नूं जरूर दब दिओ। ते गल करदे आं टॉपिक दे बारे, वन मील आ डे, दिन दे विच सिर्फ एक मील खाना, उहदे नाल अपना जिहड़ा कोटा पूरा करना, की इह साडे शरीर नाल धक्का है, की इह साडे शरीर लई सही है जां गुणकारी है, इहदे बारे गल करांगे। दोस्तों गल करदे आ लखां साल पुरानी, आदिवासी जंगलां दे विच रहिंदे सी, अज कल भी रहिंदे आ, तां उहनां दिनां विच जदों इंडस्ट्रियल रेवोल्यूशन दा, ईवन इंडस्ट्रियल रेवोल्यूशन तां बहुत दूर दी गल आ, उहनां दे पाउण लई कपड़े भी नहीं हुंदे सी, तां जानवरां दी तरां उह जंगलां दे विच जिहड़ा अपना जीवन बतीत करदे सी, उदों उहनां दे ईटिंग हैबिट्स की सी उस दा अंदाजा अज दी घड़ी आपां चिंपैंजीज तों लगा सकदे आ, क्योंकि 98% ਜਿਹੜੇ ਸਾਡੇ ਜੀਨਸ ਉਹ DNA ਆ ਜਿਹੜੇ ਮੈਚ ਕਰਦੇ ਆ, ਇਸ ਕਰਕੇ ਜਿਹੜਾ ਕੁਛ ਅੱਜ ਚਿੰਪੈਂਜੀਜ਼ ਖਾਂਦੇ ਆ ਉਹੀ ਸਾਡੇ ਜਿਹੜੇ ਪ੍ਰਿਮਿਟਿਵਸ ਖਾਂਦੇ ਸੀ, ਜਿਹੜੇ ਆਪਣੇ ਆਦਿਵਾਸੀ ਸੀ ਉਹ ਖਾਂਦੇ ਹੁੰਦੇ ਸੀ। ਤੇ ਹੁਣ ਗੱਲ ਕਰਦੇ ਆ ਇੱਕ ਜੰਗਲੀ ਮਨੁੱਖ ਦੀ, ਇੱਕ ਆਦਿਵਾਸੀ ਦੀ, ਉਹ ਦੌਰ ਕੀ ਹੁੰਦਾ ਸੀ, ਸਾਰਾ ਦਿਨ ਭੋਜਨ ਦੀ ਭਾਲ ਦੇ ਵਿੱਚ ਇੱਧਰ ਉੱਧਰ ਦੌੜਦੇ, ਜੰਗਲਾਂ 'ਚ ਪੇੜ ਦੇ ਉੱਤੇ, ਦਰਖਤ ਦੇ ਉੱਤੇ ਚੜ੍ਹਦੇ, ਛਾਲਾਂ ਮਾਰਦੇ ਜਾਂ ਸ਼ਿਕਾਰੀਆਂ ਤੋਂ ਆਪਣਾ ਬਚਾਅ ਕਰਦੇ, ਤੇ ਅਖੀਰ ਦਿਨ ਦੇ ਜਾਂਦੇ ਜਾਂਦੇ ਕਿਤੇ ਜਾ ਕੇ ਮਿਹਨਤ ਨਾਲ ਉਹਨਾਂ ਨੂੰ ਕਿਤੇ ਜਿਹੜਾ ਆਪਣਾ ਸ਼ਿਕਾਰ ਮਿਲਦਾ, ਕੋਈ ਭੋਜਨ ਦਾ ਸੋਰਸ ਮਿਲਦਾ, ਭਾਵੇਂ ਉਹ ਇਲਾਕੇ 'ਤੇ ਡਿਪੈਂਡ ਕਰਦਾ, ਕੋਈ ਫਲਾਂ ਵਾਲਾ ਇਲਾਕਾ ਸੀ, ਕੋਈ ਜੰਗਲੀ ਇਲਾਕਾ ਇਹੋ ਜਿਹਾ ਜਿੱਥੇ ਫਲਾਂ ਦੀ ਭਰਮਾਰ ਸੀ ਤਾਂ ਫਲਾਂ ਨਾਲ ਵੀ ਉਹਨਾਂ ਦਾ ਡੰਗ ਲੈ ਜਾਂਦਾ ਸੀ, ਨਹੀਂ ਫਿਰ ਉਹ ਕੀ ਆ ਮਾਸ ਖਾਂਦੇ ਸੀ, ਉਹ ਅੱਜ ਕੱਲ੍ਹ ਜਿਹੜੇ ਉਹਨਾਂ ਦੇ ਅਵਸ਼ੇਸ਼ ਮਿਲਦੇ ਆ ਉਹਨਾਂ ਦੇ ਦੰਦਾਂ ਤੋਂ ਅੰਦਾਜ਼ਾ ਲੱਗ ਜਾਂਦਾ, ਜੇ ਸਕਰੈਚੀ ਦੰਦ ਨੇ ਤਾਂ ਉਹਨਾਂ ਦੇ ਦੰਦਾਂ 'ਤੇ ਸਕਰੈਚ ਪਏ ਹੋਏ ਨੇ, ਉਹਦੇ ਤੋਂ ਅੰਦਾਜ਼ਾ ਲੱਗਦਾ ਕਿ ਉਹ ਫਰੂਟਸ ਵਗੈਰਾ ਖਾਂਦੇ ਸੀ, ਜੇਕਰ ਉਹਨਾਂ ਦੇ ਦੰਦਾਂ ਦੀ ਕੋਈ ਉਬੜ ਖਾਬੜ ਦੀ ਸ਼ੇਪ ਹੈ ਉਹਦੇ ਤੋਂ ਪਤਾ ਲੱਗ ਜਾਂਦਾ ਕਿ ਉਹ ਮਾਸ ਖਾਂਦੇ ਸੀ। ਤੇ ਹੁਣ ਗੱਲ ਆ ਜਾਂਦੀ ਹੈ ਕਿ ਸਾਰੇ ਦਿਨ ਦੀ ਮੁਸ਼ਕਤ ਦੇ ਬਾਅਦ ਉਹਨਾਂ ਨੂੰ ਦਿਨ ਦੇ ਵਿੱਚ ਇੱਕ ਵਾਰ ਸਿਰਫ ਜਿਹੜਾ ਕੋਈ ਮੀਲ ਖਾਣ ਨੂੰ ਮਿਲਦਾ ਸੀ, ਤੇ ਜਿਹਦੀ ਬਦੌਲਤ ਉਹ ਸਾਰਾ ਦਿਨ 24 ਘੰਟੇ ਐਨਰਜੈਟਿਕ ਫੀਲ ਕਰਦੇ ਸੀ, ਤੇ ਆਪਣੀ ਸੇਫਟੀ ਦੇ ਲਈ, ਆਪਣੇ ਬੱਚਿਆਂ ਨੂੰ ਬਚਾਉਣ ਲਈ, ਆਪਣੇ ਪਰਿਵਾਰ ਦੀ ਸੇਫਟੀ ਦੇ ਲਈ ਉਹ ਇੱਧਰ ਉੱਧਰ ਦੌੜਦੇ, ਪੂਰੀ ਮਿਹਨਤ ਕਰਦੇ। ਤੇ ਇਹਦੇ ਤੋਂ ਕੀ ਅੰਦਾਜ਼ਾ ਲਾ ਸਕਦੇ ਹਾਂ ਅਸੀਂ ਕਿ ਬੰਦਾ ਜਿਹੜਾ ਇੰਨੀ ਮਿਹਨਤ ਕਰਨ ਵਾਲਾ, ਭਾਵੇਂ ਮੈਂਟਲ ਆ ਭਾਵੇਂ ਫਿਜ਼ੀਕਲ ਮਿਹਨਤ ਹੈ, ਉਹ ਬੰਦਾ
ਦਿਨ ਦੇ ਵਿੱਚ ਇੱਕ ਮੀਲ ਦੇ ਨਾਲ ਬਿਲਕੁਲ ਸਾਰ ਸਕਦਾ। ਇਹ ਸਾਡੀ ਮੈਂਟਲੀ ਜਿਹੜੀ ਆ ਇੱਕ ਲੋੜ ਬਣ ਗਈ, ਇੱਕ ਸਾਡੀ ਸੋਚ ਬਣ ਗਈ ਕਿ ਅਸੀਂ ਦਿਨ ਦੇ ਵਿੱਚ ਵਾਰੀ ਵਾਰੀ ਵੱਖਰੇ ਵੱਖਰੇ ਮੀਲ ਖਾਣੇ ਹੁੰਦੇ ਆ। ਨੋ ਡਾਊਟ ਜੇ ਵੱਖਰੇ ਵੱਖਰੇ 5 ਤੋਂ 6 ਮੀਲ ਜਾਂ 7 ਮੀਲ ਤੁਸੀਂ ਦਿਨ ਦੇ ਵਿੱਚ ਵੰਡ ਕੇ ਖਾਂਦੇ ਹੋ, ਉਹਨਾਂ ਦੇ ਅਲੱਗ ਬੈਨੀਫਿਟ ਨੇ। ਤੇ ਫਿਰ ਜਦੋਂ ਇੰਡਸਟਰੀਅਲ ਰੈਵੋਲੂਸ਼ਨ ਆ ਗਈ 19ਵੀਂ ਸਦੀ ਦੇ ਵਿੱਚ, ਜਦੋਂ ਕੀ ਆ ਸਾਡੇ ਕੋਲ ਫਰਿੱਜ ਆ ਗਏ, ਚੁੱਲ੍ਹੇ ਇਹੋ ਜਿਹੇ ਆ ਗਏ ਕਿ ਵਾਰੀ ਵਾਰੀ ਜਦੋਂ ਤੁਹਾਡਾ ਜੀ ਕਰਦਾ ਉਹ ਤੁਸੀਂ ਬਣਾ ਸਕਦੇ ਹੋ ਖਾਣਾ, ਤਾਂ ਉਹ ਅਸੀਂ 2-2 3-3 ਘੰਟਿਆਂ ਦੇ ਗੈਪ ਤੋਂ ਅਸੀਂ ਖਾਣ ਲੱਗ ਗਏ, ਜ਼ਿਆਦਾ ਭਰਮਾਰ ਹੋ ਗਈ। ਤੇ 20ਵੀਂ ਸਦੀ ਤੱਕ ਆਉਂਦੇ ਆਉਂਦੇ ਜਦੋਂ ਅਸੀਂ ਖਾਣੇ ਨੂੰ ਇੰਨਾ ਜ਼ਿਆਦਾ ਮਾਤਰਾ 'ਚ ਖਾਣ ਲੱਗ ਗਏ ਕਿ ਸਾਡੀ ਫਿਜ਼ੀਕਲ ਐਕਟੀਵਿਟੀ ਕੋਈ ਹੁੰਦੀ ਨਹੀਂ ਸੀ, ਨਾ ਹੀ ਸਾਡੀ ਕੋਈ ਫਿਜ਼ੀਕਲ ਨੀਡ ਸੀ, ਤਾਂ ਅਸੀਂ ਮੋਟਾਪੇ ਦੇ ਸ਼ਿਕਾਰ ਹੋ ਗਏ। ਇਸ ਕਰਕੇ ਦੋਸਤੋ ਜਿਹੜਾ ਖਾਣਾ ਹੁੰਦਾ ਹੈ ਇਹ ਕਾਫੀ ਹੱਦ ਤੱਕ ਸਾਡਾ ਮੈਂਟਲੀ ਭੁੱਖ ਹੁੰਦੀ ਆ, ਨਾ ਕਿ ਸਰੀਰਕ। ਇੱਕ ਮੀਲ ਦੇ ਨਾਲ ਵੀ ਕਾਫੀ ਸਾਰਾ ਖਾਣਾ ਅਸੀਂ ਖਾ ਕੇ ਜਿਹੜਾ ਆਪਣਾ ਗੁਜ਼ਾਰਾ ਕਰ ਸਕਦੇ ਹੁੰਦੇ ਆ। ਰਹੀ ਗੱਲ ਇਨਸੁਲਿਨ ਸਪਾਈਕ ਹੋਣ ਦੀ, ਇਨਸੁਲਿਨ ਸਪਾਈਕ ਬਿਲਕੁਲ ਹੋਏਗੀ, ਕਿਉਂਕਿ ਇਨਸੁਲਿਨ ਸਪਾਈਕ ਦਾ ਮਤਲਬ ਕੀ ਆ, ਤੁਹਾਡੇ ਖੂਨ ਦੇ ਵਿੱਚ ਬਲੱਡ ਸ਼ੂਗਰ ਜਿਹੜੀ ਉਹ ਵੱਧ ਗਈ, ਉਹਨੂੰ ਕੰਟਰੋਲ ਕਰਨ ਲਈ ਇਨਸੁਲਿਨ ਸਪਾਈਕ ਹੋਈ ਆ। ਜੇਕਰ ਵਾਰੀ ਵਾਰੀ ਬਲੱਡ ਸ਼ੂਗਰ ਵਧੀ ਜਾਂਦੀ ਆ, ਜਿੰਨੇ ਮੀਲ ਤੁਸੀਂ ਵਾਰੀ ਵਾਰੀ ਖਾਈ ਜਾਓਗੇ ਉਹਦੇ ਨਾਲ ਉਹ ਸਪਾਈਕ ਹੋਣ ਦਾ ਖਤਰਾ ਜਿਹੜਾ ਬਣਿਆ ਰਹਿੰਦਾ। ਤੇ ਸਭ ਤੋਂ ਵੱਧ ਇਹ ਸਪਾਈਕ ਕਾਹਦੇ ਨਾਲ ਹੁੰਦੀ ਆ, ਕਾਰਬੋਹਾਈਡਰੇਟਸ ਨਾਲ, ਫਿਰ ਲੀਨ ਪ੍ਰੋਟੀਨ ਨਾਲ ਵੀ ਸਪਾਈਕ ਹੁੰਦੀ ਆ, ਤੇ ਫੈਟ ਨਾਲ ਬਹੁਤ ਘੱਟ ਮਾਤਰਾ ਦੇ ਵਿੱਚ। ਬਟ ਵਾਰੀ ਵਾਰੀ ਜਿਹੜੇ ਫ੍ਰੀਕੁਐਂਟਲੀ ਅਸੀਂ ਮੀਲ ਖਾਂਦੇ ਆ ਉਹਦੇ ਨਾਲ ਸਪਾਈਕ ਹੁੰਦੀ ਆ, ਤੇ ਜਿਹੜੀ ਇਹਦੀ ਫੰਕਸ਼ਨਿੰਗ ਆ ਉਹ ਪੂਅਰ ਹੋ ਜਾਂਦੀ ਆ, ਤੇ ਬਾਡੀ ਫੈਟ ਦੇ ਵਧਣ ਦਾ ਵੀ ਜਿਹੜਾ ਖਤਰਾ ਬਣਿਆ ਰਹਿੰਦਾ। ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਅਸਲ ਮਾਇਨੇ ਦੇ ਵਿੱਚ ਅਸੀਂ ਕੀ ਖਾਣਾ ਹੈ, ਸਹੀ ਸਾਡੇ ਲਈ ਕੀ ਹੈ, ਉਹਦੇ ਬਾਰੇ ਜਿਹੜੀ ਹੁਣ ਆਪਾਂ ਚਰਚਾ ਕਰਾਂਗੇ। ਬਟ ਵੀਡੀਓ ਦੀ ਲੈਂਥ ਲੰਬੀ ਜਾ ਰਹੀ ਹੈ, ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਇਸ ਟੌਪਿਕ ਨੂੰ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰੂੰਗਾ। ਆਸ ਕਰਦਾ ਤੁਹਾਨੂੰ ਵੀਡੀਓ ਉਹ ਵੀ ਪਸੰਦ ਆਊ ਤੇ ਇਹ ਵੀ ਪਸੰਦ ਆਈ ਹੋਵੇਗੀ, ਤੇ ਆਪਣੇ ਮਿੱਤਰਾਂ ਨਾਲ ਵੀ ਇਹ ਵੀਡੀਓ ਨੂੰ ਜਲਦੀ ਤੋਂ ਜਲਦੀ ਸਾਂਝੀ ਕਰ ਦਿਓ। ਬਾਕੀ ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਇਹਦਾ ਤੁਹਾਨੂੰ ਕੋਈ ਨੁਕਸਾਨ ਨਹੀਂ, ਮੇਰਾ ਫਾਇਦਾ ਜ਼ਰੂਰ ਹੋ ਜੂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।